ਤਾਲਵੇ ਦੀ ਗੱਲ ਸੁਣ, ਤਕਲੀਫੀ ਦੀ ਗੱਲ ਸੁਣ, ਤਵਜੋ ਸਹੀ ਸੱਸੀ ਕਿਆ ਆਖੇ ਮੈਂ ਡਰ ਲੱਗ ਮੌਤਾਂ ਨਾਲ ਤਾਣੇ ਮਾਰਿਆ ਸੋ ਸਾਧੂ ਜਗਵਾਈ ਆਸੋ ਮਿਹਰਬਾਨੀ ਸੀ ਤੇਰੇ ਨਾਲ ਖਾਨ ਬਬਲ ਨਾ ਤੇਰੇ ਨਾਲ ਖਾਨ ਬਬਿਆ ਪਰ ਮੇਰੀ ਗੱਲ ਹੀ ਸੁਣ ਕੰਨ ਖੋਲਦੇ ਨਹੀਂ ਮਾਲ ਤੁਹਾਡਾ ਛੱਪਦਾ ਬਨ ਕੇ ਆਖੋ ਖਾਨ ਪੁਨਲ ਕੋ ਵਿੰਡ ਫੁੱਲ ਗੁਲਾਬ ਦਾ ਸੁੱਕਦਾ ਹਸਰਤ ਰਾਮੇ ਤੱਕ ਤੱਕ ਉੱਡੀਆਂ ਵਿੰਦਾ ਜੀਵ ਗਰੀਬ ਦਾ ਮੁੱਕਦਾ ਇਹਨਾਂ ਦਾ ਮਾਲ ਹੀ ਜ਼ਬਤ ਕਰ ਦਿਓ ਇਹਨਾਂ ਨੂੰ ਐ ਕੁਝ ਚਹਿਲੇ ਚ ਪਾ ਬੰਦ ਕਰ ਦਿਓ ਸਾਡਾ ਕਸੂਰ ਕਿਆ ਹੈ ਕਸੂਰ ਤੁਹਾਡਾ ਕਸੂਰ ਨਹੀਂ ਕਸੂਰ ਤੁਹਾਡੇ ਸੇਠ ਦਾ ਹੈ ਖਾਨ ਪੁਲਲ ਜਿਹਨਾਂ ਮਾਲ ਵਿੱਚ ਇਹਨੇ ਵਧੇ ਉਹ ਸਾਡੇ ਨਾਲ ਵਪਾਰ ਕੀਤਾ ਹੈ ਦਾਣਾ ਦਾ ਵਪਾਰ ਠੀਕ ਹੈ ਗਿੱਧਾ ਮਹਾਂਗਾ ਤੇ ਬੜਾ ਸਸਤਾ ਥੀ ਗਏ 10 ਲੱਖ ਰੁਪਏ ਦਾ ਘਾਟਾ ਆ ਗਏ ਦਾਣੇ ਚੋਂ ਤੇ ਉਹ ਭੱਜ ਗਏ ਇੱਥੋਂ ਹੁਣ ਪੈਸੇ ਦੇ ਵੀ ਸਿੱਧਾ ਕੁਛ ਛੁਡਵਾਵੇ ਸੀ ਉਹ ਸੱਚੀ ਆਈ ਇਹ ਸਾਰੇ ਪੁੰਨੂ ਦੇ ਫਿਰਾ ਨਹੀਂ ਨਾ ਸਾਰੇ ਕੋ ਘਾਟਾ ਆ ਜੇ ਜਿਹੜੇ ਅੱਜ ਤੱਕ ਹਲਦੇ ਜੁਲਦੇ ਨਹੀਂ ਤੇ ਇਹ ਸਾਰੇ ਵਪਾਰੀ ਨੇ ਸਾਰੇ ਇਹਨਾਂ ਦੇ ਆਤਾ ਇਹੋ ਤੇ 2600 ਰੁਪਏ ਮਣ ਤਾਂ ਥੀ ਗਏ ਕਣਕ ਤੂੰ ਗੱਲ ਸੁਣ ਇਹਨਾਂ ਕੋ ਚੈਲੇਂਜ ਰੱਖ ਦੇ ਬਸ ਪਾਬੰਦ ਕਰ ਕੇ ਨਾ ਉਹ ਆਸੀ ਦਾ ਛੁੜਾ ਆਵੇ ਸੀ ਚੱਕੀ ਪੀਣੀ ਹੈ ਕੌਣ ਜ਼ਿਆਦਾ ਪੀਂਦੇ ਅੱਛਾ ਫਾਇਦਾ ਕੌਣ ਹੈ ਜਿਹੜਾ ਤੇਜ਼ ਜਿਵੇਂ ਮੰਨੇ ਤਾਂ ਖਾਨ ਬਣਾ ਗਹਿੰਦ ਆਵੇ ਉਹ ਖਰ ਤਾਂ ਸਹੀ ਤੂੰ ਤੇਜ਼ ਭਜਦੀ ਚਲੋ ਇਹ ਕਰਦੇ ਇਹ ਕੋ ਠੱਕ ਦਿਓ ਇਹ ਚੱਤਰ ਚਲਾ ਕੇ ਖਾਨ ਬਣਾ ਘੁਮਾਉਂਦੇ ਕਿਆ ਸਹੀ ਇਹਨਾ ਇਹਨਾ ਉਹ ਕੋ ਆਖੀ ਉੜਦੀ ਕੂ ਜਾਈਏ ਅੱਜ ਪੁੰਨੂ ਮਿਲ ਪਵੇ ਜ਼ੋਰ ਦੀ ਮਾਂ ਜਾਈਏ ਖਾਨ ਪੁੰਨਲ ਕੋ ਕਿਆ ਸਹੀ